सतनाम धन वाहे गुरु साहिब जियो मेरे राम राय तेरे सेवक को पौ किश नाही जम नहीं आवे नेरे तेरे सेवक को पौ किश नाही जम नहीं आवे नेरे वाहिगुरु साहिब जियो गुरमुख पर गुरमुख परचय तरिये तारी गुरमुख परचय देद विचारी गुरमुख परचय तरिये तारी गुरमुख परचय सो शब्द ज्ञानी गुरमुख परचय अंतर वेद जानी गुरमुख पाइए अलख अपार नानक गुरमुख मुकत द्वार गुरमुख पाइए अलख अपार नानक गुरमुख मुक्त द्वार परम सन्मानयोग सतगुरु गुरु ग्रंथ साहिब सचे पातशाह जी दे पावन दरबार विच अमृत वेले जुड़ बैठे सत संगी जन गुरु साहिब जी की कृपा सदका गुरबाणी नाल सांझ बनाने का सुभाग प्राप्त होए आओ सतगुरु गुरु नानक साहिब जी नाल सांझ बनाइए गुर शब्द की विचार नाल जुड़न का यतन करिए आरंभता तो पहला प्यार सत्कार सहित गुर फतेह प्रवान करो आखो जी वाहिगुरु जी का खालसा वाहिगुरु जी की फतेह सतगुरु गुरु नानक साहिब जी सिद्धां नूं गुरु दे राह ते तुरन वाले मनुख की जीवन शैली दर्शा रहे ते बड़े स्पष्ट लहजे च सतगुरु जी ने बेफिक्र होके ये गल आखी है कि असल च मिलिया कौन है ते गुरु की सिख्या से तुर के महान कौन बन गए
गुरु ग्रंथ साहिब जी दी बाणी पढ़ांगे। एक गल सतगुरु ने बड़ी परपक बयान कीती, इंसान तू अपने इस जामे दी पहचान, इस जीवन बारे समझ। सब तो पहला स्टेप ही साडा ये है। हुण असीं बहुत उच्चियां उच्चियां धर्म दीआं गल्लां करिए, बड़ा अपने आप नूं फिलोसफर बना के पेश करिए, बहुत वड्डे ज्ञानी बन जाइए, पर साडे इस जीवन दा ढांचा की, उस बारे सानूं पता ही ना हो। जिंदगी च यह मकसद नहीं होना चाहिदा कि मैं बहुत अमीर ते ताकतवर डॉक्टर होवां। जिंदगी च यह मकसद होना चाहिदा है कि मेरी जिंदगी च हुनर होवे ते हुनर करके लोग मेरे जीवन की भी कदर करन, केवल पोस्ट करके नहीं, अहुदे करके। जिन्ना भी समाजिक ढांचा है, बंदी की पहचान जिन्ना चिर तक अहुदे ते है, पोस्ट ते है, वह पोस्ट करके तो हो रही है, पर जदों उहदे तो उतर जांदा है फिर उहदी कदर नहीं, फिर कोई उहनूं पुछ के राजी नहीं। जिन्ना चिर तक वह अपनी पोजिशन ते बैठा है, उन्ना चिर तक तो पोजिशन नूं सलामा होंदी, उस पदवी नूं सलामा होंदी, पर जदों उस पदवी तो लथ गया के नहीं लग। एक तजर्बा आप जी दे सामने बयान करना, मान लो एक बंदा कोई ऑफिसर बन के किसी पोस्ट ते बैठा हो, वो सूट बूट वधिया उन्हें पाए ने, कोई बंदा उहदे कोलों अपना काम करवाउण वास्ते आया, लीगल काम है, सही काम है, हुण सोहना सूट बूट पाया, सोहनी पग भी बन्नी है, दस्तार भी सोहनी सजाई है, सब कुछ सोहना है, चमकता दमकता, जिहड़ा काम करवाउण आया उन्हें अंदर बुलाया, अंदर बुला के उन्हें पुछिया दस भरावा काम की है, वह कहता काम तो तेरा हो जाएगा पर इन्ने लगनगे, ये पहला तू सुन ला, इन्नी रिश्वत तेन देनी पेगी, है अपने अहदे ते बैठा, वो जिम्मेवारी है फ्री च काम करके देना, क्योंकि उन्हें पबलिक प्लेस से पबलिक की सर्विस वास्ते रखिया गया, बकायदा उन्हें पे दिती जा रही, उसकी तनखाह दिती जा रही, पर वह कहते रिश्वत लगेगी, उस तो बिना काम नहीं। हुण वह बंदा जिहड़ा बाहर निकलिया, जिन्हें काम करवाना सी उन्हें रिश्वत दिती, उहदा काम हो गया, बाहर निकल के कहिंदा सूट भावें जिन्ना मर्जी सोना पाया पर बंदा बहुत गंदा है, लोभी है, लालची है, फरेबी है, बहुत कुछ खटी जांदा है। हुण एक बंदा भावें ऑफिस च बैठा होवे, टुट्टियां जिहियां चप्पलां पाइयां होण, कोई सोहना शिंगारिया ना हो, कोई काम करवाउण आवे उहनूं कोल बिठावे, कहिंदा बैठ भरावा चाह पानी पी, बहुत तन दी सोहनी सजावट भी नहीं है, बड़ा सोहना सूट बूट भी नहीं है, पर ऑफिस तो अपने अहुदे ते बैठा है। कोई बंदा काम करवाउण आया, प्यार नाल बिठाया, सत्कार नाल पुछिया, इज्जत नाल हाल चाल पुछिया, फिर पुछिया दस भरावा तेरा काम की है, बेफिक्री नाल फ्री कॉस्ट किसे रिश्वत तो बिना अगले दा काम करके दिता। जदों वो ऑफिस तो बाहर निकलिया, उन्हें अपनी जिंदगी च कह दिता भावें चप्पलां टुटियां पाईयां ने पर बंदा बहुत कमाल, इंसान बहुत कमाल। हुण आ जीवन वेखी असीं किहो जिहा बणा, बंदे ने सारा शिंगार अपनी जिंदगी दी बॉडी ते ला छड्डे, सारा जोर जिस्म नूं शिंगार ते ला के, सारा कुछ शरीरक तल ते हो रहा। गुरु ग्रंथ साहिब जी दी बाणी ने इस दा जिक्र भी कीता, कह लगे की ओ शिंगार मिलन कह ताई, हर ना मिले जग जीवन गुसाई, शिंगार कीता अपने आप नूं सजाया, खूबसूरती लै के आंदी, तन सोहना लगे, दुनिया वेखे मेरे अल, बहुत शिंगार कीता, पर कादे वास्ते भी रब मिल जे, रब नहीं मिलिया, वो कहिंदा शरीर सजौती रही है, सच है जे मैनू मिलना सी तां मन साफ करना सी,
ਤਨ ਦੀ ਸਜਾਵਟ ਪਾਓ। ਇਹ ਗੱਲ ਗੁਰੂ ਸਾਹਿਬ ਯੋਗੀਆਂ ਨੂੰ ਕਹਿੰਦੇ ਨੇ ਵੀ ਭਰਾਵੋ ਤੁਸੀਂ ਇੱਥੇ ਬੈਠੇ ਹੋ, ਸਰੀਰ ਤੇ ਕਿਸੇ ਨੇ ਸਵਾਹ ਮਲੀ ਹੈ, ਕੋਈ ਜਟਾ ਵਧਾਈ ਫਿਰਦਾ, ਕੋਈ ਮੋਨੀ ਬਣ ਕੇ ਬੈਠੇ, ਕਿਸੇ ਨਾਲ ਗੱਲ ਕਰਕੇ ਰਾਜੀ, ਕੋਈ ਕਿਸੇ ਪਾਸੇ, ਕੋਈ ਕਿਸੇ ਪਾਸੇ, ਕੋਈ ਕੁਝ ਕਰੀ ਜਾਂਦੇ, ਕੋਈ ਕੁਝ ਕਰੀ ਜਾਂਦੇ, ਇਹ ਸਾਰਾ ਕੁਝ ਤੁਸੀਂ ਸਰੀਰਕ ਤਲ ਤੇ ਕਰਦੇ ਹੋ, ਮਨ ਤੁਹਾਡਾ ਅਜੇ ਵੀ ਘਰ 'ਚ ਹੀ ਬੈਠਾ। ਮਨ ਮੋਹ ਤੋਂ ਦੂਰ ਨਹੀਂ ਹੋਇਆ, ਤੁਸੀਂ ਘਰ ਛੱਡ ਦਿੱਤਾ ਪਰ ਮੋਹ ਤੋਂ ਵੱਖ ਨਹੀਂ ਹੋ। ਖਿੱਚ ਤੁਹਾਨੂੰ ਅੱਜ ਵੀ ਉਹੀ ਪਿਆ ਹੋਈ। ਮੈਂ ਸੋਚਦਾ ਦੁਨੀਆਂ 'ਚ ਬਹੁਤ ਸਾਰੇ ਗੁਰੂ ਹੋਏ, ਦੁਨੀਆਂ 'ਚ ਵੇਖਣ ਨੂੰ ਮਿਲਦੇ, ਪਰ ਮੋਹ ਦੀਆਂ ਤੰਦਾਂ ਅਗਰ ਤੋੜੀਆਂ ਨੇ ਤੇ ਕਲਗੀ ਵਾਲੇ ਪਾਤਸ਼ਾਹ ਨੇ ਤੋੜ ਕੇ ਵਿਖਾਈਆਂ। ਪ੍ਰੈਕਟੀਕਲ ਆਪਣੇ ਬੱਚਿਆਂ ਤੋਂ ਦੂਰ ਨਹੀਂ ਗਏ, ਪਾਲਿਆ, ਪੋਸਿਆ, ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਸਮਾਜ 'ਚ ਇੱਕ ਰੁਤਬਾ ਦਿੱਤਾ, ਸ਼ਸਤਰ ਵਿਦਿਆ ਦਿੱਤੀ, ਮੈਦਾਨੇ ਜੰਗ 'ਚ ਬੱਚਿਓ ਜੂਝੋ, ਪਰਫੈਕਟ ਬੱਚੇ ਜਦੋਂ ਆਪਣੇ ਵੱਡੇ ਪੁੱਤਰ ਨੂੰ ਚਮਕੌਰ ਦੀ ਗੜੀ 'ਚ ਭੇਜਦੇ ਨੇ, ਉਹ ਪੁੱਤਰ ਸ਼ਹਾਦਤ ਦਾ ਜਾਮ ਪੀ ਜਾਂਦੇ ਤੇ ਜਕਾਰਾ ਗੁਰੂ ਦੀ ਜ਼ੁਬਾਨ ਤੋਂ ਨਿਕਲਦਾ ਹੈ। ਭਾਈ ਦਇਆ ਸਿੰਘ ਪੁੱਛਦੇ, ਗਮ ਕੋਈ ਨਹੀਂ, ਦੁੱਖ ਕੋਈ ਨਹੀਂ, ਤੁਹਾਡੇ ਆਪਣੇ ਬੱਚੇ ਦੀ ਲਾਸ਼ ਧਰਤੀ ਤੇ ਡਿੱਗੀ ਹੈ, ਕਹਿੰਦੇ ਜਿਹਦਾ ਸੀ ਉਹ ਲੈ ਗਿਆ, ਮੈਨੂੰ ਕੋਈ ਅਫਸੋਸ ਨਹੀਂ, ਲਾਸ਼ ਸਾਹਮਣੇ ਪਈ ਹੈ ਪਰ ਖਿੱਚ ਨਹੀਂ ਹੈ, ਮੋਹ ਨਹੀਂ ਹੈ। ਅਸੀਂ ਵਿਦੇਸ਼ ਬੈਠੇ ਹੋਈਏ, ਦੁਨੀਆਂ ਨੂੰ ਲੈਕਚਰ ਕਰਕੇ ਸੁਣਾਈ ਜਾਈਏ, ਸਾਡੇ ਅੰਦਰ ਮੋਹ ਕੋਈ ਨਹੀਂ, ਪੁੱਤਰ ਦਾ ਫੋਨ ਆਵੇ ਤੇ ਮਾਂ ਰੋਣ ਲੱਗ ਪਵੇ, ਸਭ ਤੋਂ ਵੱਡੀਆਂ ਮੋਹ ਦੀਆਂ ਤੰਦਾਂ ਨੇ। ਵੇਖੋ ਜ਼ਿੰਮੇਵਾਰੀਆਂ ਹੈ, ਠੀਕ ਹੈ, ਇਹ ਜ਼ਿੰਮੇਵਾਰੀਆਂ ਤੋਂ ਭੱਜਣਾ ਨਹੀਂ। ਗੁਰੂ ਸਾਹਿਬ ਕਦੀ ਨਹੀਂ ਭੱਜੇ ਜ਼ਿੰਮੇਵਾਰੀਆਂ, ਆਪਣੀਆਂ ਜ਼ਿੰਮੇਵਾਰੀਆਂ ਨੂੰ ਬਖੂਬੀ ਨਿਭਾਏ। ਪਰ ਇੱਕ ਗੱਲ ਬੜੀ ਪਰਪੱਕਤਾ ਵਾਲੀ ਸਤਿਗੁਰੂ ਨੇ ਸਮੁੱਚੀ ਜ਼ਿੰਦਗੀ 'ਚ ਕੀਤੀ ਹੈ, ਬਚਪਨ ਤੋਂ ਆਪਣੇ ਬੱਚਿਆਂ ਨੂੰ ਇਹ ਗੱਲ ਸਿਖਾਈ ਹੈ, ਬੱਚਿਓ ਮਤ ਸਮਝਣਾ ਤੁਹਾਨੂੰ ਜਵਾਨੀਆਂ ਮਾਨਣ ਨੂੰ ਮਿਲਣਗੀਆਂ, ਮਤ ਸਮਝਣਾ ਤੁਹਾਡੀ ਜ਼ਿੰਦਗੀ 'ਚ ਤੁਸੀਂ ਵੀ ਜਵਾਨ ਹੋਵੋਗੇ, ਤੁਹਾਡੇ ਵੀ ਘਰ ਵਸਣਗੇ, ਹੋ ਸਕਦਾ 7-9 ਸਾਲ ਦੀ ਉਮਰ 'ਚ ਵੀ ਨੀਹਾਂ 'ਚ ਖੜਨਾ ਪੈ ਜਾਂਦਾ, ਤਿਆਰੀ ਹੈ ਨਾ ਸ਼ੁਰੂ, ਜੇ ਸਾਡੀ ਵੀ ਤਿਆਰੀ ਹੋਏ। ਸੱਚ ਹੈ ਪੁੱਤ ਦੀ ਲਾਸ਼ ਵਿਹੜੇ 'ਚ ਪਈ ਹੋਏਗੀ ਤੇ ਮਾਂ ਬਾਣੀ ਪੜ੍ਹਨ ਤੋਂ ਦੂਰ ਨਹੀਂ ਜਾਏਗੀ, ਸਾਡੀ ਤਿਆਰੀ ਨਹੀਂ ਹੈ। ਅਸੀਂ ਵਕਤੀ ਤੌਰ ਤੇ ਹਰ ਇੱਕ ਹੱਲ ਲੱਭਣ ਵਾਸਤੇ ਆਪਣੇ ਆਪ 'ਚ ਖੜੇ ਹਾਂ, ਪਰ ਸਦੀਵੀ ਹੱਲ ਨਹੀਂ ਲੱਭਿਆ ਵੀ ਸਾਡੇ 'ਤੇ ਕੋਈ ਔਕੜ ਆ ਜਾਏ, ਪਰੇਸ਼ਾਨੀ ਆ ਜਾਏ, ਅਸੀਂ ਕਿੰਨੇ ਮਜ਼ਬੂਤ ਹਾਂ ਇਸ ਗੱਲ ਨੂੰ ਪਰਖ ਕੇ ਵੇਖਣ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਗੁਰਮੁਖ ਜਿਹੜਾ ਹੈ ਉਹ ਆਪਣੇ ਗੁਰੂ ਨਾਲ ਡੂੰਘੀ ਸਾਂਝ ਬਣਾ ਕੇ ਰੱਖਦਾ ਹਮੇਸ਼ਾ, ਕਦੀ ਉਹਦੀ ਸਾਂਝ ਟੁੱਟਦੀ ਨਹੀਂ ਹੈ, ਨਾ ਉਹਦੀ ਸਾਂਝ 'ਚ ਕਦੀ ਕਮਜ਼ੋਰੀ ਆਉਂਦੀ। ਉਹ ਆਪਣੇ ਗੁਰੂ ਨਾਲ ਹਮੇਸ਼ਾ ਪਿਆਰ ਕਰਦਾ ਕਿਉਂਕਿ ਉਹਨੂੰ ਪਤਾ ਹੈ ਵੀ ਗੁਰੂ ਮੇਰਾ ਮੇਰੇ 'ਤੇ ਹਮੇਸ਼ਾ ਆਪਣਾ ਤਵਖਾਉਂਦਾ, ਉਹ ਝਿੜਕਦਾ ਵੀ ਹੈ ਅਤੇ ਆਪਣਾ ਸਮਝ ਕੇ ਝਿੜਕਦਾ। ਕਿਸੇ ਨੂੰ ਝਿੜਕ ਅਸੀਂ ਮਾਰੀਏ, ਇੱਕ ਮਾਂ ਆਪਣੇ ਬੱਚੇ ਨੂੰ ਝਿੜਕਦੀ ਹੈ, ਉਹਦੇ 'ਤੇ ਗੁੱਸਾ ਨਹੀਂ ਕਰਦੀ, ਆਪਣਾ ਸਮਝਦੀ ਹੈ ਵੀ ਮੇਰਾ ਆਪਣਾ ਹੈ, ਕਿਤੇ ਗਲਤ ਰਾਹ 'ਤੇ ਨਾ ਪਹੁੰਚ। ਬਾਪ ਆਪਣੇ ਬੱਚੇ ਨੂੰ ਝਿੜਕ ਮਾਰਦੇ ਆਪਣਾ ਤਪਿਆਰ ਦੇ ਰੂਪ 'ਚ ਵੀ ਇਹ ਗਲਤ ਰਾਹ 'ਤੇ ਨਾ ਚਲਾ ਜਾਏ ਕਿਉਂਕਿ ਇਹਦੇ ਕਰਕੇ ਕਿਤੇ ਨਾ ਕਿਤੇ ਬਦਨਾਮੀ ਮੇਰੀ ਵੀ ਹੈ, ਜੇ ਗਲਤ ਕੰਮ ਇਹਨੇ ਕੀਤਾ ਤੇ ਕਲੰਕ ਮੇਰੀ ਪੱਗ 'ਤੇ ਵੀ ਲੱਗਣੀ, ਦਾਗ ਮੇਰੀ ਪੱਗ 'ਤੇ ਵੀ ਲੱਗਣੀ। ਇਹ ਸਿੱਖ ਅੱਜ ਦੇ ਇਸ ਸਮਾਜ ਅੰਦਰ ਸੋਚ ਕੇ ਵੇਖੇ ਵੀ ਉਹ ਸ਼ਰੇ ਬਾਜ਼ਾਰ ਜਦੋਂ ਦਸਤਾਰ ਸਜਾ ਕੇ ਸ਼ਰਾਬ ਦੀ ਬੋਤਲ ਲੱਗ ਕੇ ਲੋਕਾਂ ਦੇ ਸਾਹਮਣੇ ਪੈਗ ਜਾਮ ਲਾਉਂਦੇ, ਮਤ ਸਮਝੇ ਵੀ ਦੁਨੀਆ ਉਹਨੂੰ ਨਸ਼ੇੜੀ ਕਹਿ ਗਈ, ਉੱਥੇ ਸਵਾਲ ਗੁਰੂ 'ਤੇ ਵੀ ਖੜਾ ਹੋਇਆ, ਉੱਥੇ ਸਵਾਲਾਤ ਗੁਰੂ 'ਤੇ ਵੀ, ਆਹ ਗੁਰੂ ਨਾਨਕ ਦੇ ਸਿੱਖ ਨੇ। ਜਿਸ ਸ਼ਬਦ ਦਾ ਡੰਕਾ ਦੁਨੀਆ 'ਚ ਵੱਜਦਾ ਹੈ, ਜਿਸ ਗੁਰੂ ਨਾਨਕ ਦੀ ਫਿਲੋਸਫੀ ਨੂੰ, ਦ ਬੈਟਰ ਫਿਲੋਸਫੀ ਆਫ ਵਰਲਡ ਦਾ ਖਿਤਾਬ ਦੁਨੀਆ ਦੇ ਵੱਡੇ ਵੱਡੇ ਵਿਦਵਾਨ ਦਿੰਦੇ ਨੇ, ਦੁਨੀਆਂ ਦਾ ਇਕਲੌਤਾ ਧਰਮ ਸੀ ਜਿਹਨੇ ਸ਼ਸਤਰ ਤੇ ਸ਼ਾਸਤਰ ਨੂੰ ਇੱਕ ਜਗ੍ਹਾ ਇਕੱਠਾ ਕੀਤਾ, ਜਿਹਦੇ ਹੱਥ 'ਚ ਕਿਰਪਾਨ ਫੜਾਈ, ਉਹਨੂੰ ਪਹਿਲਾਂ ਬਾਣੀ ਦੀਆਂ ਪੰਕਤੀਆਂ ਨਾਲ ਦਿਲਾਂ ਦੀ ਸਾਂਝ ਬਣਾਉਣ ਵਾਸਤੇ ਵੀ ਤੇਰਾ ਆਹ ਜਿਹੜਾ ਸ਼ਸਤਰ ਹੈ ਇਹ ਗਲਤ ਦਿਸ਼ਾ 'ਚ ਨਹੀਂ ਜਾਣਾ ਚਾਹੀਦਾ, ਇੰਨੀ ਮਹਾਨ ਫਿਲੋਸਫੀ ਵਾਲਾ ਧਰਮ। ਅਤੇ ਫਿਰ ਜਦੋਂ ਕੋਈ ਉਸ ਮਹਾਨ
ਸਿੱਖਿਆ ਨਾਲ ਮਹਾਨ ਸਿਧਾਂਤ ਨਾਲ ਜੁੜਦੇ ਗੁਰਮੁਖ ਬਣਦੇ। ਪਰ ਇੱਕ ਗੱਲ ਪੱਕੀ ਹੈ, ਜਦੋਂ ਸਾਡੇ ਜੀਵਨ 'ਚ ਅਸੀਂ ਕੋਈ ਗੁਨਾਹ ਕਰਦੇ ਹਾਂ ਤੇ ਦੁਨੀਆਂ 'ਚ ਉਹ ਗੁਨਾਹ, ਉਹ ਪਾਪ, ਉਹ ਗਲਤੀ ਨਸ਼ਰ ਹੁੰਦੀ ਹੈ। ਉੱਥੇ ਮਤ ਸਮਝਣਾ ਦਾਗ ਸਾਡੀ ਪੱਗ ਨੂੰ, ਉੱਥੇ ਦਾਗ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪੱਗ ਨੂੰ ਮਿਲਾ, ਕਿਉਂਕਿ ਜ਼ਿੰਮੇਵਾਰੀ ਹੈ ਖਾਲਸੇ ਦੀ ਆਪਣੇ ਬਾਪੂ ਦੀ ਚਿੱਟੀ ਪੱਗ ਨੂੰ ਦਾਗ ਲੱਗਣ ਤੋਂ ਬਚਾ ਕੇ ਰੱਖਣਾ, ਖੁਦ ਦੇ ਜੀਵਨ ਨੂੰ ਪਵਿੱਤਰ ਕਰਨਾ। ਇਹਨਾਂ ਗੱਲਾਂ ਤੇ ਕਦੀ ਡਿਸਕਸ ਨਹੀਂ ਹੋਈ, ਨਹੀਂ ਵਿਚਾਰ ਕੀਤੀ ਅਸੀਂ ਵੀ ਸਾਡੇ ਕਾਰਨ ਸਾਡੇ ਧਰਮ ਨੂੰ ਵੀ ਬਹੁਤ ਨੁਕਸਾਨ ਸਹਿਣਾ ਪੈ ਗਿਆ, ਸਾਡੇ ਗੁਰੂ ਨੂੰ ਵੀ ਬਹੁਤ ਗਲਤ ਗਲਤ ਕਮੈਂਟਸ ਕੀਤੇ। ਤੁਸੀਂ ਕਦੀ ਪਰ ਇੱਕ ਨਾਸਤਿਕਤਾ ਸਾਡੇ ਜੀਵਨ 'ਚ ਆ ਕੇ ਵੜ ਚੁੱਕੀ ਹੈ, ਜਿਹੜੀ ਨਾਸਤਿਕਤਾ ਸਾਨੂੰ ਕਮਿਊਨਿਜ਼ਮ ਵੱਲ ਲੈ ਕੇ ਜਾ ਰਹੀ ਹੈ, ਕਮਿਊਨਿਸਟ ਬਣਾ ਰਹੀ ਹੈ ਹੌਲੀ। ਉਸ ਨਾਸਤਿਕਤਾ ਨੇ ਬਹੁਤੇ ਸਾਡੇ ਜੀਵਨ ਨੂੰ ਗਲਤ ਰਾਹ ਦੇ ਤੋਰੇ। ਇਹ ਗੱਲ ਬੜੀ ਸਪਸ਼ਟ ਹੈ ਵੀ ਰੂਸੀਵਾਦੀ ਰੂੜੀਵਾਦੀ ਵਿਚਾਰਧਾਰਾ ਜਿਹੜੀ ਹੈ, ਰੂੜੀਵਾਦੀ ਜਿਹੜਾ ਕੌਨਸੈਪਟ ਹੈ, ਜਿਹੜਾ ਕਮਿਊਨਿਜ਼ਮ ਦਾ, ਕਮਿਊਨਿਸਟ ਦਾ, ਕਾਮਰੇਡਾਂ ਦਾ ਕੌਨਸੈਪਟ ਹੈ, ਉਹਦੇ 'ਚ ਇੱਕ ਗੱਲ ਠੀਕ ਹੈ, ਉਹ ਸਮਾਜ ਦਾ ਭਲਾ ਚਾਹੁੰਦੇ ਨੇ, ਪਰ ਉਹ ਧਰਮ ਨੂੰ ਅਫੀਮ ਵੀ ਕਹਿੰਦੇ ਨੇ ਵੀ ਇਹ ਨਸ਼ਾ। ਹੁਣ ਗੁਰੂ ਨਾਨਕ ਦਾ ਘਰ ਆਹ ਵੇਖੋ, ਕਮਾਲ ਦੀ ਵਿਚਾਰ ਹੀ ਹੈ ਨਾ। ਇੱਥੇ ਸਤਿਗੁਰੂ ਇਹ ਥੋੜੋ ਕਹਿੰਦੇ ਵੀ ਮੇਰੇ ਪੈਰ ਆ ਕੇ ਫੜੋ, ਬਾਬੇ ਨੇ ਇਹ ਥੋੜੋ ਕਿਹਾ ਸਿੱਧਾ ਨੂੰ ਵੀ ਮੇਰੇ ਚਰਨਾਂ ਤੇ ਆ ਕੇ ਡਿੱਗੋ ਤਾਂ ਤੁਹਾਡਾ ਭਲਾ ਹੋਵੇ। ਵਿਚਾਰ ਦਿੱਤੇ ਵੀ ਸੋਚੋ ਇਹਨਾਂ ਵਿਸ਼ਿਆਂ ਤੇ, ਤੁਸੀਂ ਆਪਣੀ ਜ਼ਿੰਦਗੀ 'ਚ ਬੋਲਣਾ ਹੈ, ਸਮਝਣਾ ਇਹ ਤੁਹਾਡੇ ਵਾਸਤੇ। ਕਹਿ ਲੱਗੇ ਗੁਰਮੁਖ ਪਰਚੇ ਵੇਦ ਵਿਚਾਰੇ। ਜਿਸ ਮਨੁੱਖ ਦੀ ਗੁਰੂ ਨਾਲ ਡੂੰਘੀ ਸਾਂਝ ਬਣ ਜਾਂਦੀ ਹੈ, ਉਹਨੂੰ ਦੁਨੀਆਂ ਦੇ ਸੱਚੇ ਗਿਆਨ ਦੀ ਸਮਝ ਪੈ ਜਾਂਦੀ ਹੈ, ਫਿਰ ਉਹਨੂੰ ਵੇਦਾਂ ਨੂੰ ਵਿਚਾਰਨ ਦੀ ਜ਼ਰੂਰਤ ਨਹੀਂ, ਫਿਰ ਉਹਨੂੰ ਬਹੁਤਾ ਸੰਸਾਰਕ ਅਮਲਾ ਪੜ੍ਹਨ ਦੀ ਜ਼ਰੂਰਤ ਨਹੀਂ। ਕਿਉਂਕਿ ਜਦੋਂ ਸੱਚ ਤੇ ਝੂਠ, ਇੱਕ ਚੀਜ਼ ਬੜੀ ਕਲੀਅਰ ਕੱਟ ਹੈ, ਜਦੋਂ ਸੱਚ ਤੇ ਝੂਠ ਧਰਮ ਦੇ ਰਾਹ ਤੇ ਸਾਨੂੰ ਪਤਾ ਲੱਗ ਗਿਆ, ਫਿਰ ਕੋਈ ਇੱਕ ਗੱਲ ਵੀ ਸੁਣਾਏਗਾ ਅਸੀਂ ਨਿਖੇੜਾ ਕਰ ਲਵਾਂਗੇ ਵੀ ਆਹ ਸੱਚੀ ਹੈ ਆਹ ਝੂਠੀ ਹੈ। ਉਹ ਨਿਖੇੜਾ ਕਰਨਾ ਆਉਣਾ ਚਾਹੀਦਾ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਗੁਰਮੁਖ ਇਨਸਾਨ ਉਸ ਨਿਖੇੜੇ ਤੇ ਆ ਕੇ ਖੜਾ ਹੈ, ਗੁਰਮੁਖ ਪਰਚੈ ਵੇਦ ਵਿਚਾਰੀ, ਸਾਂਝ ਬਣਾਈ, ਜਾਣਕਾਰੀ ਹੋ ਗਈ ਸੱਚ ਦੀ, ਉਹਨੂੰ ਦੁਨੀਆਂ ਦਾ ਗਿਆਨ, ਦੁਨੀਆਂ ਦੀ ਸਮਝ ਆ ਗਈ, ਉਹ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਦੇ ਰਾਹ ਤੇ ਤੁਰਿਆ ਹੋਇਆ, ਕਿਉਂਕਿ ਉਹਨੂੰ ਸਮਝ ਹੈ। ਹੁਣ ਜਿਨ੍ਹਾਂ ਨੂੰ ਸਮਝ ਸੀ, ਇੱਥੇ ਵਿਚਾਰ ਕਰਕੇ ਵੇਖੀ, ਜਿਹੜੇ ਤਾਂ ਬੇਸਮਝੀ 'ਚ ਸਨ, ਉਹ ਡਰਦੇ ਰਹੇ, ਘਬਰਾਉਂਦੇ ਰਹੇ ਵੀ ਹਾਏ ਜੇ ਕਿਤੇ ਲਾਲ ਕੱਪੜੇ ਦੇ ਉੱਤਰੋਂ ਦੀ ਲੰਘੇ ਤੇ ਸਾਡਾ ਤੇ ਬਹੁਤ ਬੁਰਾ ਹੋ ਜਾਏ। ਜਿਨ੍ਹਾਂ ਦੇ ਅੰਦਰ ਡਰ ਸੀ, ਉਹਨਾਂ ਦੀ ਬਿੱਲੀ ਰਾਹ ਰਸਤਾ ਕੱਟ ਜਾਏ ਤੇ ਉਹ ਘਰ ਵਾਪਸ ਚਲੇ ਜਾਂਦੇ ਸੀ। ਮੈਂ ਤੁਹਾਨੂੰ ਇੱਕ ਹੱਡ ਬੀਤੀ ਸੁਣਾਵਾਂ, ਸਾਡੇ ਇਲਾਕੇ 'ਚ ਗੁਰੂ ਨਾਨਕ ਸਾਹਿਬ ਦਾ ਬਹੁਤ ਵੱਡਾ ਗੁਰਮਤਿ ਸਮਾਗਮ ਹੁੰਦਾ, ਬੜੇ ਵੱਡੇ ਪੰਡਾਲ 'ਚ ਕਈ ਲੱਖਾਂ ਦੀ ਤਾਦਾਦ 'ਚ ਲੋਕ ਆ ਕੇ ਇਕੱਠੇ ਹੁੰਦੇ। ਦੁਪਹਿਰ ਦੇ 12 ਵਜੇ ਤੋਂ 1 ਵਜੇ ਤੱਕ ਦਾਸ ਦੀ ਹਾਜ਼ਰੀ ਸੀ ਉੱਥੇ। ਮੈਂ ਨਾ ਨੇੜੇ ਸੀ ਤੇ ਬਾਈਕ ਤੇ ਸਵਾਰ ਹੋ ਕੇ ਜਾ ਰਿਹਾ ਤੇ ਮੇਰੇ ਅੱਗੇ ਇੱਕ ਬਾਈਕ, ਉਹਦੇ ਤੇ ਇੱਕ ਬੱਚਾ, ਦੋਨੋਂ ਮੀਆਂ ਬੀਬੀ, ਬੱਚੇ ਨੇ ਵੀ ਅੰਮ੍ਰਿਤ ਛਕਿਆ ਹੋਇਆ ਤੇ ਮੀਆਂ ਬੀਬੀ ਦੋਨਾਂ ਨੇ ਛਕਿਆ। ਇੱਕ ਮੋੜ ਜਿਹਾ ਆਇਆ, ਉਹਨਾਂ ਕੱਸ ਕੇ ਬ੍ਰੇਕ ਮਾਰੀ 40-50 ਦੀ ਸਪੀਡ ਤੇ, ਜਦੋਂ ਬ੍ਰੇਕ ਮਾਰੀ ਮੇਰੀ ਵੀ ਮੋਟਰਸਾਈਕਲ ਉਹਨਾਂ ਦੇ ਵਿੱਚ ਵੱਜੀ ਜਾਂਦੀ, ਇੱਕਦਮ ਬ੍ਰੇਕ ਮਾਰੀ। ਮੈਂ ਉਹਨੂੰ ਪੁੱਛਿਆ ਵੀ ਨਾ ਤੁਹਾਡੇ ਕੋਈ ਬੰਦਾ ਨਾ ਕੁਛ, ਬ੍ਰੇਕ ਕਿਉਂ ਕੱਸ ਕੇ ਮਾਰੀ? ਕਹਿੰਦੇ ਭਾਈ ਸਾਹਿਬ ਕੀ ਦੱਸੀਏ, ਬਿੱਲੀ ਰਾਹ ਕੱਟ ਗਈ। ਹੁਣ ਉੱਥੇ ਸਵਾਲ ਵੇਖੋ, ਮੈਨੂੰ ਆਪਣੇ ਵਿਸ਼ੇ ਭੁੱਲ ਗਿਆ, ਮੇਰੇ ਸਾਹਮਣੇ ਉਹ ਫੋਕਸ ਆਇਆ, ਫਿਰ ਗੱਲ ਕੀਤੀ ਮੈਂ ਕਿਹਾ ਸ਼ੇਰ ਦਾ ਪ੍ਰਕਾਸ਼ ਪੁਰਬ ਮਨਾਉਣ ਚੱਲੇ ਹੋ ਤੇ ਡਰਦੇ ਬਿੱਲੀਆਂ ਤੋਂ? ਹੁਣ ਭਾਈ ਗੁਰਦਾਸ ਸਾਹਿਬ ਨੂੰ ਪੜੋ, ਉਹ ਕਹਿੰਦੇ ਨੇ ਸਿੰਘ ਫੁੱਕੇ ਮਿਰਗਾਵਲੀ, ਆ ਸ਼ੇਰ ਹੀ ਮੁੱਕਦਾ ਪਿਆ ਨਾ ਸਿੱਧਾਂ ਦੇ ਸਾਹਮਣੇ, ਬੇਝਿਜਕ ਹੋ ਕੇ ਕਹਿੰਦੇ ਵੀ ਆਹ ਵੇਖੋ ਸੱਚ ਆ ਜੇ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਵਾ। ਜਦੋਂ ਸ਼ੇਰ ਗਰਜਦਾ ਜੰਗਲ 'ਚ, ਉਦੋਂ ਹਿਰਨਾਂ ਦੀਆਂ ਡਾਰਾਂ ਕਦੀ ਖੜਦੀਆਂ ਨਹੀਂ ਹੁੰਦੀਆਂ, ਪਰ ਸ਼ੇਰ ਦਾ ਪੁੱਤਰ ਜੇ ਕਿਤੇ ਗਿੱਦੜ ਬਣ ਜਾਏ ਤੇ ਫਿਰ ਸ਼ੇਰ ਵੀ ਕਹਿੰਦਾ ਵੀ ਮੈਨੂੰ ਸ਼ੱਕ ਪੈ ਗਿਆ ਵੀ ਤੂੰ ਮੇਰਾ ਬੱਚਾ ਨਾ।
ਗੁਰੂ ਸਾਹਿਬ ਨੇ ਇਹੀ ਪੱਖ ਸਾਡੇ ਸਾਹਮਣੇ ਰੱਖੇ। ਜਿਨ੍ਹਾਂ ਦੇ ਅੰਦਰ ਡਰ ਹੈ ਉਹ ਕਦੇ ਧਰਮ ਦੇ ਰਾਹ ਤੇ ਤੋਰੀ ਨਹੀਂ ਪਾਉਣੀ। ਹੁਣ ਡਰ ਕੀ ਹੈ ਬਾਬਾ ਕਬੀਰ ਸਾਹਿਬ ਕੋਲ, ਕਿਧਰੇ ਸੁਰਗ ਵਾਸ ਨਾ ਵਾਸੀ, ਸਵਰਗਾਂ ਦਾ ਸਾਨੂੰ ਲਾਲਚ ਹੈ, ਨਰਕਾਂ ਦਾ ਸਾਨੂੰ ਡਰ ਹੈ। ਇਹੀ ਸਾਡਾ ਧਰਮ ਹੈ। ਬਹੁਤੇ ਅਸੀਂ ਸਾਰੇ ਇਸੇ ਭੁਲੇਖੇ ਚ ਵੀ ਸਤਿਗੁਰੂ ਦੇ ਕੋਲ ਆਵਾਂਗੇ, ਬਾਣੀ ਪੜਾਂਗੇ, ਸਾਨੂੰ ਸ਼ਾਇਦ ਸਵਰਗ ਮਿਲ ਜਾਏਗਾ। ਬਹੁਤੇ ਭਾਰਤ ਚ ਇਹੋ ਜਿਹੇ ਬਾਬੇ ਵੀ ਨੇ ਜਿਹੜੇ ਸਵਰਗਾਂ ਚ ਫਲੈਟ ਬੁੱਕ ਕਰਦੇ ਨੇ, 2.5-2.5 ਲੱਖ ਚ ਇੱਕ ਫਲੈਟ ਬੁੱਕ ਹੁੰਦਾ ਹੈ। ਲੋਕਾਂ ਨੂੰ ਲੁੱਟ ਲੁੱਟ ਕੇ ਬਹੁਤ ਵੱਡੀਆਂ ਜ਼ਮੀਨਾਂ ਜਾਇਦਾਦਾਂ ਉਹਨਾਂ ਬਣਾਈਆਂ। ਸਾਡੇ ਰੁਦਰਪੁਰ ਚ ਇੱਕ ਮਾਈ ਆ ਕੇ ਮਿਲੀ, ਕਹਿੰਦੇ ਮੈਂ ਗਈ ਸੀ ਤਰਨ ਤਾਰਨ, ਉੱਥੇ ਇੱਕ ਬਾਬਾ ਜੀ ਸਵਰਗਾਂ ਦਾ ਫਲੈਟ ਬੁੱਕ ਕਰਦੇ ਸੀ। ਮੈਂ ਕਿਹਾ ਕੀ ਕੀਤਾ ਕਿ ਇਹਦੀ 2.5 ਲੱਖ ਦੇ ਕੇ ਆਈ ਹਾਂ, ਫਲੈਟ ਬੁੱਕ ਕਰਾ ਕੇ ਆਈ ਹਾਂ। ਮੈਂ ਕਿਹਾ ਬੀਬੀ ਤੈਨੂੰ ਫਲੈਟ ਬਲੂਟ ਕੁਛ ਨਹੀਂ ਮਿਲਣਾ, ਅਗਲਾ ਆਪਣੀ ਜ਼ਰੂਰ 2 ਕਰੋੜ ਦੀ ਗੱਡੀ ਖਰੀਦ। ਧਰਮ ਦੇ ਨਾਂ ਤੇ ਬਹੁਤ ਵੱਡਾ ਇਹ ਅਮਲਾ ਚੱਲਦਾ ਤੇ ਲੋਕ ਅੰਨੇ ਵਾਹ ਇਹ ਨਹੀਂ ਸੋਚਦੇ ਵੀ ਮਰਨ ਤੋਂ ਬਾਅਦ ਤਾਂ ਬੋਡੀ ਵੀ ਨਾਲ ਨਹੀਂ ਜਾਂਦੀ, ਸਰੀਰ ਵੀ ਸਾੜ ਕੇ ਸਵਾਹ ਕਰ ਦਿੱਤਾ ਜਾਂਦਾ। ਇਹ ਗੱਲ ਗੁਰੂ ਨਾਨਕ ਸਾਹਿਬ ਨੇ ਖੁਦ ਕਹੀ ਹੈ। ਸਤਿਗੁਰੂ ਕਹਿੰਦੇ ਨੇ ਕਿ ਦੁਨੀਆਂ 'ਚ ਹਰ ਇੱਕ ਮਨੁੱਖ ਆਪੋ ਆਪਣਾ ਧੰਦਾ ਚਲਾਉਣ ਵਾਸਤੇ, ਕੋਈ ਕਹਿੰਦਾ ਮਰਨ ਤੋਂ ਬਾਅਦ ਫਲਾਣੀ ਥਾਂ ਟਿਕਾ ਰਹੇ, ਕੋਈ ਕਹਿੰਦਾ ਕਿਤੇ, ਪਰ ਸਤਿਗੁਰੂ ਕਹਿੰਦੇ ਨੇ ਇੱਕ ਦਜੇ, ਸੁਣਿਓ ਜਰਾ ਗੁਰੂ ਨਾਨਕ ਸਾਹਿਬ ਦੇ ਬੋਲ ਨੇ, ਇੱਕ ਦਜੇ ਇੱਕ ਸਾੜ ਦਿੱਤੇ ਜਾਂਦੇ ਨੇ। ਅਸੀਂ ਸਾਡਾ ਸਰੀਰ ਜਿਹੜਾ ਹੈ ਜਦੋਂ ਬੋਡੀ ਸਵਾਸ ਨਿਕਲ ਕੇ ਫਿਰ ਕੀ ਕਰਦੇ, ਸ਼ਮਸ਼ਾਨ ਭੂਮੀ ਜਾ ਕੇ ਸੰਸਕਾਰ ਕਰਦੇ, ਇੱਕ ਦੱਬੀ ਨੇ, ਇੱਕ ਇਸਲਾਮ ਵਾਲਿਓ ਦਫਨਾ ਦਿੰਦੇ ਨੇ, ਇੱਕ ਨਾ ਕੁੱਤੇ ਖਾਂਦੇ, ਇੱਕ ਉਹ ਨੇ ਜਿਹੜੀਆਂ ਲਾਵਾਰਸ਼ ਲਾਸ਼ਾਂ ਨੇ ਕੋਈ ਪੁੱਛਦਾ ਨਹੀਂ, ਉਹਨਾਂ ਨੂੰ ਕਾਂ ਕੁੱਤੇ ਖਾ ਜਾਂਦੇ, ਇੱਕ ਪਾਣੀ ਵਿੱਚ ਉਹ ਸੱਟੀਏ, ਇੱਕ ਉਹ ਨੇ ਜਿਹੜੇ ਜਲ ਪ੍ਰਵਾਹ ਕਰ ਦਿੱਤੇ। ਕਈ ਵਾਰ ਐਸਾ ਹੁੰਦਾ ਹੈ ਕਿ ਕਿਸੇ ਪ੍ਰਾਣੀ ਦੀ ਮੌਤ ਹੋ ਜਾਏ, ਬਾਲਣ ਦਾ ਪ੍ਰਬੰਧ ਨਾ ਹੋ ਸਕੇ, ਫਿਰ ਉਹ ਕੀ ਕਰਦੇ ਨੇ, ਵਗਦੇ ਹੋਏ ਪਾਣੀ 'ਚ ਲਾਸ਼ ਨੂੰ ਬਹਾ ਦਿੰਦੇ। ਇੱਕ ਪਾਰਸੀ ਲੋਕ ਜਿਹੜੇ ਨੇ, ਜਿਵੇਂ ਭਾਰਤ 'ਚ ਰਟਲ ਟਾਟਾ ਹੋ ਗਿਆ, ਪਾਰਸੀ ਕਮਿਊਨਿਟੀ ਨਾਲ ਸੰਬੰਧ ਰੱਖਦੇ, ਗੋਦਰੇਜ ਕੰਪਨੀ, ਇਹ ਪਾਰਸੀ ਲੋਕ ਨੇ, 40,000 ਫੈਮਲੀਆਂ ਮੁੰਬਈ ਤੇ ਹੋਰਨਾਂ ਇਲਾਕਿਆਂ 'ਚ ਇਹਨਾਂ ਦੀਆਂ ਰਹਿੰਦੀਆਂ ਨੇ। ਇਹ ਕੀ ਕਰਦੇ ਨੇ, ਜਦੋਂ ਇਹਨਾਂ ਦਾ ਕੋਈ ਪ੍ਰਾਣੀ ਅਕਾਲ ਚਲਾਣਾ ਕਰਦੇ, ਇਹ ਨਾ ਅੱਗ ਨਾਲ ਸਾੜਦੇ ਨੇ, ਨਾ ਦਫਨਾਉਂਦੇ ਨੇ, ਨਾ ਜਲ ਪ੍ਰਵਾਹ ਕਰਦੇ ਨੇ। ਇਹਨਾਂ ਨੇ ਇੱਕ ਸਾਂਝਾ ਜਿਹਾ ਖੂਹ ਬਣਾਇਆ ਹੁੰਦਾ ਹੈ, ਉਹਦੇ 'ਚ ਲਾਸ਼ ਨੂੰ ਲਟਕਾ ਦਿੰਦੇ ਨੇ ਤੇ ਸੱਚ ਹੈ ਉੱਥੇ ਆ ਕੇ ਜਿਹੜੇ ਇਸ ਲਾਸ਼ ਨੂੰ ਹੌਲੀ ਹੌਲੀ ਖਾ ਜਾਂਦੇ, ਫਿਰ ਜਦੋਂ ਹੱਡੀਆਂ ਲਮਕ ਜਾਂਦੀਆਂ ਨੇ ਉਹਨੂੰ ਲਾ ਕੇ ਉਹ ਧਰਤੀ 'ਚ ਦੱਬ ਦਿੰਦੇ। ਇਹ ਉਹਨਾਂ ਦੀ ਇੱਕ ਪ੍ਰਣਾਲੀ ਹੈ। ਗੁਰੂ ਨਾਨਕ ਸਾਹਿਬ ਨੇ ਖੁਦ ਜ਼ਿਕਰ ਕੀਤਾ, ਕਹਿ ਲੱਗੇ ਇੱਕ ਦੱਜੇ ਇੱਕ ਦੱਬੀਆਂ, ਇੱਕ ਨਾ ਕੁੱਤੇ ਖਾਹੇ, ਇਸ ਇੱਕ ਪਾਣੀ ਵਿੱਚ ਉਹ ਸੱਟੀਆਂ, ਇੱਕ ਭੀ ਫਿਰ ਹੱਸਣ ਪਾਏ, ਇੱਕ ਉਹ ਹੱਸਣ ਦਾ ਉੱਥੋਂ ਦੇ ਖੂਹ 'ਚ ਲਮਕਾ ਦਿੱਤੇ ਜਾਂਦੇ। ਨਾਨਕ ਇਹ ਨਾ ਜਾਪੇ ਕਿੱਥੇ ਜਾਏ ਸਮਾਏ, ਪਰ ਇਹ ਗੱਲ ਨਹੀਂ ਪਤਾ ਲੱਗਦਾ ਵੀ ਆਤਮਾ ਕਿੱਥੇ ਜਾਂਦੀ। ਇਹ ਇਸ ਗੱਲ ਦਾ ਬਾਬੇ ਨੇ ਕੋਈ ਕਮੈਂਟ ਨਹੀਂ ਕੀਤਾ, ਇਹ ਤਾਂ ਰੱਬ ਜਾਣਦਾ। ਹਾਂ ਜਿਉਂਦਿਆਂ ਜੀ ਗੁਰਬਾਣੀ ਇਹ ਗੱਲ ਕਹਿੰਦੀ ਹੈ, ਅਗਰ ਜਿਉਂਦਿਆਂ ਜੀ ਤੁਸੀਂ ਰੱਬ ਨਾਲ ਇੱਕਮਿਕ ਹੋ ਗਏ, ਸੱਚ ਹੈ ਤੁਹਾਡੀ ਆਤਮਾ ਪਰਮਾਤਮਾ 'ਚ ਮਿਲ ਜਾਏਗੀ, ਉਹ ਤੁਹਾਡਾ ਸਵਰਗ ਹੈ, ਉਹ ਤੁਹਾਡਾ ਆਨੰਦ ਹੈ। ਉਸ ਆਨੰਦ ਨੂੰ ਤੁਸੀਂ ਇਸ ਜਹਾਨ 'ਚ ਰਹਿ ਕੇ ਬਿਆਨ ਕਰੋ। ਹੁਣ ਸੱਚ ਹੈ ਜਿਨ੍ਹਾਂ ਕੋਲੋਂ ਸਿੱਖ ਬਾਬੇ ਨੇ, ਉਹ ਵੀ ਦਸਤਾਰਾਂ ਵਾਲੇ ਨੇ, ਉਹਨਾਂ ਵੀ ਗਾਤਰੇ ਪਾਏ ਨੇ, ਲੰਮੇ ਲੰਮੇ ਚੋਲੇ ਨੇ। ਹੁਣ ਉਹ ਲੋਕ ਜਦੋਂ ਫਲੈਟ ਸਵਰਗ ਦੇ ਨਾਂ ਤੇ ਬੁੱਕ ਕਰਦੇ ਨੇ ਵੀ ਲੈ ਲਓ ਲੁੱਟ ਮੱਚੀ ਹੈ, ਫਿਰ ਨਾਲ ਸ਼ਬਦ ਗਾ ਲੈਣਗੇ, ਕਬੀਰ ਲੁੱਟਣਾ ਹੈ ਤੋ ਲੁੱਟ ਲੈ, ਰਾਮ ਨਾਮ ਹੈ ਲੁੱਟ। ਸੱਚ ਹੈ ਰਾਮ ਦੇ ਨਾਮ ਦੀ ਲੁੱਟ ਨਹੀਂ, ਲੁੱਟ ਤਾਂ ਪੈਸਿਆਂ ਦੇ ਵਿੱਚ। ਇਹੋ ਜਿਹਾ ਧਰਮ ਸਾਨੂੰ ਲੱਗਦਾ ਸੌਖਾ ਹੈ, ਬੜਾ ਸੌਖਾ ਹੈ, ਤਾਂ ਹੀ ਤਾਂ ਅਸੀਂ ਜਾਂਦੇ। ਹੁਣ ਜਿਹੜਾ ਬੰਦਾ ਵੇਖੋ ਬੁੱਧੀ ਦਾ ਵਿਕਾਸ, ਜਿਹੜਾ ਬੰਦਾ ਘਰੋਂ ਚੱਲਿਆ ਬਹੁਤ ਜ਼ਰੂਰੀ ਕੰਮ ਵਾਸਤੇ, ਰਾਜ ਬਿੱਲੀ ਰਾਹ ਕੱਟ ਗਈ, ਅਗਲਾ ਘਰ ਆ ਕੇ ਬਹਿ ਗਿਆ, ਹੁਣ ਫਿਰ ਕਰਦੇ ਕੀ? ਪ੍ਰੈਕਟੀਕਲ ਹੈ, ਬਿੱਲੀ ਰਸਤਾ ਕੱਟ ਗਈ, ਉਹਨਾਂ ਨੇ ਬ੍ਰੇਕ ਮਾਰੀ, ਮੇਰੇ ਵੀ ਗੋਡੇ 'ਤੇ ਸੱਟ ਲੱਗੀ, ਸੱਟਾਂ ਉਹਨਾਂ ਨੂੰ ਵੀ ਵੱਜ ਗਈ, ਮੈਂ ਵੀ ਕਈ ਦਿਨ ਕਥਾ ਕਰਦਾ ਗੋਡੇ ਮਲਦਾ ਰਿਹਾ, ਬਿੱਲੀ ਯਾਦ ਆਉਂਦੀ ਰਹੀ। ਪਰ ਅਖੀਰ
ਉਹਨਾਂ ਉਹਨਾਂ ਨੂੰ ਨਾਲ ਥੋੜਾ ਬਹੁਤ ਬੱਚੇ ਦੇ ਵੀ ਥੋੜੀਆਂ ਖਰੋਚਾਂ ਆਈਆਂ, ਬਿਠਾਇਆ ਉਹਨਾਂ ਨੂੰ, ਬਿਠਾਇਆ ਮੈਂ ਕਿਹਾ ਚਲੋ, ਕਹਿੰਦੇ ਪਹਿਲਾਂ ਅਸੀਂ ਨਹੀਂ, ਪਹਿਲਾਂ ਤੁਸੀਂ ਲੰਘੋ, ਕਿਉਂਕਿ ਜਦੋਂ ਤੁਸੀਂ ਲੰਘ ਜਾਓਗੇ ਬਿੱਲੀ ਦਾ ਅਸਰ ਤੁਹਾਡੇ ਤੇ ਹੋ ਜਾਏਗਾ, ਅਸਰ ਖਤਮ ਹੋ ਜਾਏਗਾ। ਹੁਣ ਉਹਨੇ ਫਿਰ ਕਹਿਣੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਪਲਾ। ਆਹ ਢਾਂਚਾ ਵੇਖੋ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਪ੍ਰੈਕਟੀਕਲ ਲਾਈਫ ਚ ਇਹ ਕੁਝ ਹੁੰਦਾ। ਹੁਣ ਉੱਥੇ ਫਿਰ ਸਰਬੱਤ ਦਾ ਭਲਾ ਕਿਆ ਕੀ ਕਰੇਗਾ, ਵੀ ਤੇਰੇ ਕਰਮ ਤਾਂ ਇਹ ਦਰਸਾ ਰਹੇ ਨੇ ਵੀ ਤੂੰ ਬਿੱਲੀ ਭਾਵੇਂ ਠੀਕ ਹੈ, ਹੁੰਦਾ ਕੱਖ ਨਹੀਂ। ਸਾਡੇ ਗੁਰਦੁਆਰਾ ਸਾਹਿਬ ਉੱਥੇ ਇੱਥੇ ਕਈ ਬਿੱਲੀਆਂ ਨੇ, ਮੈਂ ਸਵੇਰੇ ਸੈਰ ਕਰਦਾ ਸੀ, ਡੋਬਰਾ ਰਾਹ ਕੱਟ ਗਈ। ਕੀ ਫਰਕ ਪੈਂਦਾ, ਅਗਲਾ ਪਸ਼ੂ ਹੈ, ਆਪਣੀ ਥਾਂ ਤੇ ਆਪਣਾ ਵਰਗ ਕਰਦਾ, ਤੁਹਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਥੋੜੀ। ਪਰ ਧਾਰਮਿਕ ਲੋਕਾਂ ਨੇ ਇਹਨੂੰ ਸਾਡੇ ਤੇ ਥੋਪਿਆ ਹੈ ਵੀ ਜੇ ਤੁਹਾਡੇ ਕੋਲੋਂ ਬਿੱਲੀ ਮਰ ਗਈ ਹੁਣ ਕੀ ਕਰਨਾ ਪਏਗਾ, ਛੋਟੀ ਜਿਹੀ ਬਿੱਲੀ ਬਣਾਓ ਸੋਨੇ ਦੀ ਤੇ ਉਹ ਬਾਹਮਣ ਨੂੰ ਦਾਨ ਕਰਕੇ ਉਹ ਤਾਂ ਪਾਪ ਨੱਥੇ ਲੁੱਟਣਾ ਤੇ ਅਗਲਿਆਂ ਦੇ। ਸਾਡੇ ਤੇ ਉਹ ਗਲਬਾ ਕੱਸਿਆ ਗਿਆ, ਸਮਾਜ ਨੂੰ ਇਸ ਕਦਰ ਲੁੱਟਣ ਵਾਸਤੇ ਉਹਨਾਂ ਨੇ ਯਤਨ ਕੀਤਾ। ਗੁਰੂ ਸਾਹਿਬ ਇਸੇ ਕਰਕੇ ਕਹਿੰਦੇ ਨੇ, ਬੰਦਿਆ ਆਪਣੇ ਆਪੇ ਦੀ ਪਹਿਚਾਣ ਕਰ, ਤੈਨੂੰ ਕੋਈ ਲੁੱਟ ਨਹੀਂ ਪਾਏਗਾ, ਨਾ ਤੈਨੂੰ ਕੋਈ ਡਰਾ ਪਾਏਗਾ। ਹੁਣ ਜਿਸ ਨੂੰ ਗੁਰਬਾਣੀ ਅਨੁਸਾਰ ਝਾਤੀ ਮਾਰ ਕੇ ਵੇਖੋ, ਜਿਹਨੂੰ ਗੁਰਬਾਣੀ ਅਨੁਸਾਰ ਇਸ ਗੱਲ ਦੀ ਸਮਝ ਪੈ ਗਈ ਵੀ ਮੇਰੀ ਜ਼ਿੰਦਗੀ 'ਚ ਜਦੋਂ ਗੁਰ ਸ਼ਬਦ ਦਾ ਗਿਆਨ ਟਿਕੇਗਾ, ਜਦੋਂ ਸਤਿਗੁਰੂ ਦੀ ਗੱਲ ਸਮਝ ਪਏਗੀ, ਜਦੋਂ ਗੁਰਬਾਣੀ ਨੂੰ ਜਾਣਾਂਗੇ, ਪਰਖਾਂਗੇ, ਸਮਝਾਂਗੇ, ਉਦੋਂ ਆਪੋ ਹੀ ਮੇਰੇ ਜੀਵਨ 'ਚ ਆਨੰਦ ਆ ਜਾਏਗਾ, ਮੇਰਾ ਜੀਵਨ ਸਵਰਗ ਬਣ ਜਾਏਗਾ। ਜਿਹਨੂੰ ਜੀਵਨ ਵਿੱਚ ਸਵਰਗ ਦੀ ਸੱਚ ਦੀ ਪ੍ਰਾਪਤੀ ਹੋ ਗਈ, ਉਹ ਫਿਰ ਕਦੀ ਵੀ ਸਵਰਗਾਂ ਦੇ ਨਾਂ 'ਤੇ ਫਲੈਟ ਬੁੱਕ ਕਰਾਉਣ ਦੇ ਆਧਾਰ 'ਤੇ ਆਪਣਾ ਪੈਸਾ ਬਰਬਾਦ ਨਹੀਂ ਕਰਦਾ। ਉਹ ਕਹੇਗਾ ਨਹੀਂ, ਜਿਹੜਾ 2.5 ਲੱਖ ਬਾਬਾ ਜੀ ਤੁਹਾਨੂੰ ਦੇਣਾ, ਮੈਂ ਕਿਸੇ ਬੱਚੇ ਦੀ ਫੀਸ ਭਰ ਦੂੰ, ਉਹਦੀ ਜ਼ਿੰਦਗੀ ਸਵਰਗ ਬਣ ਜਾਏ, ਉਹਦੀ ਮਦਦ ਹੋ ਜਾਏ। ਧਰਮ ਦੇ ਨਾਂ 'ਤੇ ਫੈਲੀ ਹੋਈ ਲੁੱਟ ਖਸੁੱਟ ਨੂੰ ਆ ਜੋਗੀ ਵੀ ਇਹੀ ਕੰਮ ਕਰਦੇ ਸਨ। ਸਮਾਜ ਦੇ ਲੋਕਾਂ ਦੇ ਘਰਾਂ 'ਚ ਜਾਣਾ ਅਕਸਰ ਸਾਡਿਆਂ 'ਚ ਵੀ ਹੁੰਦਾ, ਅੱਜ ਵੀ ਆਉਂਦੇ ਨੇ ਉਹ, ਫਿਰ ਅੱਜ ਵੀ ਚੱਲੀ ਜਾਂਦੇ। ਜੇ ਤੁਸੀਂ ਉਹਨਾਂ ਦੇ ਪਾਤਰ 'ਚ ਕੁਝ ਨਾ ਪਾਇਆ, ਅਗਲੇ ਸ਼ਰਾਬ ਦਿੰਦੇ ਨੇ, ਡਰ ਡਰਾਉਂਦੇ ਨੇ, ਧਮਕਾਉਂਦੇ ਨੇ ਵੀ ਸਾਡਾ ਹੱਕ ਹੈ। ਬਾਬਾ ਕਹਿੰਦਾ ਜਿੰਨਾ ਮਰਜ਼ੀ ਹੋ ਜੇ ਇਹੋ ਜਿਹਾ ਵਿਹਲੜ ਇਨਸਾਨ ਤੁਹਾਡੇ ਦਰਬਾਰ 'ਚ ਆ ਕੇ ਅਲੱਗ ਜਗਾਵੇ, ਜੇ ਤੁਸੀਂ ਨਾ ਦਿਓ, ਅਗਲਾ ਆਪਣੀ ਜ਼ਿੰਦਗੀ ਦੇ ਅੰਦਰ ਤੁਹਾਨੂੰ ਡਰਾਵੇ ਧਮਕਾਵੇ, ਤੇ ਤੁਹਾਡੇ ਕੋਲ ਫਿਰ ਡੰਡਾ ਸੋਟਾ ਤਾਂ ਹੁੰਦਾ ਹੀ ਹੈ, ਉਹਦਾ ਇਲਾਜ ਕਰਕੇ ਭੇਜੇ, ਕਿਉਂਕਿ ਉਹ ਜ਼ੁਰਤ ਨਾ ਕਰੇ। ਗੁਰੂ ਸਾਹਿਬ ਨੇ ਇਹੋ ਜਿਹੇ ਪਤਾ ਨਹੀਂ ਕਿੰਨਿਆਂ ਕੁ ਨੂੰ ਸੋਧਾ ਲਾਇਆ ਸੀ। ਆ ਮਸੰਦ ਕੀ ਕਰਦੇ ਸਨ, ਜਿਨ੍ਹਾਂ ਨੂੰ ਕੜਾਹਿਆਂ 'ਚ ਪਾ ਕੇ ਕਲਗੀਆਂ ਵਾਲੇ ਨੇ ਸਾੜਿਆ ਸੀ, ਡਰਾਉਂਦੇ ਸਨ ਲੋਕਾਂ ਨੂੰ, ਜੇ ਸਾਨੂੰ ਕਾਰ ਭੇਟਾਂ ਨਾ ਦਿੱਤੀ ਤੁਹਾਡਾ ਘਰ ਉੱਜੜ ਜਾਏਗਾ, ਪਰਿਵਾਰ ਉੱਜੜ ਜਾਏਗਾ, ਤਬਾਹ ਹੋ ਜਾਓਗੇ। ਡਰ ਦੇ ਨਾਂ 'ਤੇ ਸੇਵਾ ਨਹੀਂ, ਪਿਆਰ ਕਰਕੇ, ਸਤਿਕਾਰ ਕਰਕੇ, ਗੁਰੂ ਤੋਂ ਆਪਾਂ ਕੁਰਬਾਨ ਕਰਕੇ, ਭਾਵੇਂ ਸਭ ਕੁਝ ਸੇਵਾ 'ਚ ਲੁਟਾ ਦਿਓ, ਭਲੇ ਵਾਸਤੇ ਲੁਟਾਓ, ਮੁਬਾਰਕ ਹੈ, ਪਰ ਡਰ ਕਰਕੇ ਜੇ ਸੇਵਾ ਕਮਾਉਂਦੇ, ਫਿਰ ਸਤਿਗੁਰੂ ਕਹਿੰਦੇ ਨੇ ਸੇਵਾ ਪ੍ਰਵਾਨ ਨਹੀਂ ਹੈ। ਪਰ ਉੱਥੇ ਜਿੱਥੇ ਜੀਵਨ 'ਚ ਕੁਝ ਪ੍ਰਾਪਤ ਹੋਵੇ, ਕੁਝ ਮਿਲੇ, ਹੁਣ ਉਹ ਡਰ ਅਸੀਂ ਕੱਢਣਾ ਹੈ। ਸਤਿਗੁਰੂ ਕਹਿੰਦੇ ਨੇ ਸੁਰਗ ਬਾਂਸਨਾ ਬਾਛੀਐ, ਡਰੀਐ ਨਾ ਨਰਕ ਨਿਵਾਸ, ਸਵਰਗਾਂ ਦਾ ਲਾਲਚ ਨਾ ਰੱਖੋ, ਨਰਕਾਂ ਤੋਂ ਘਬਰਾਓ ਨਾ, ਹੋਣਾ ਹੈ ਸੋ ਹੋਈ ਹੈ, ਮਨੈ ਨਾ ਕੀਜੈ ਆਸ, ਰਮਈਆ ਗੁਣ ਗਾਈਐ, ਜਾਂਦੇ ਪਾਈਐ ਪਰਮ ਨਿਧਾਨ, ਉਸ ਰਮੇ ਹੋਏ ਪਰਮਾਤਮਾ ਦੇ ਸਿਖਾ ਤੂੰ ਗੁਣ ਗਾਉਂਦੇ, ਜਿਹਦੇ ਤੋਂ ਤੇਰੇ ਜੀਵਨ 'ਚ ਸੱਚ ਦੀ ਸਮਝ ਆਏਗੀ, ਪਰਮ ਨਿਧਾਨ ਉਹ ਚਾਨਣ ਤੈਨੂੰ ਪ੍ਰਾਪਤ ਹੋਏਗਾ, ਜਿਸ ਚਾਨਣ ਬਾਰੇ ਤੂੰ ਆਪਣੀ ਜ਼ਿੰਦਗੀ 'ਚ ਟੋਲਦਾ ਪਿਆ ਹੈ, ਲੱਭਦਾ ਪਿਆ। ਸਤਿਗੁਰੂ ਨੇ ਉਹਦਾ ਜ਼ਿਕਰ ਕੀਤਾ। ਸਤਿਗੁਰੂ ਕਹਿੰਦੇ ਨੇ ਜੋ ਗੁਰਮੁਖ ਹੈ ਉਹ ਆਪਣੇ ਜੀਵਨ 'ਚ ਗਿਆਨੀ ਬਣਦਾ, ਸਮਝਦਾਰ ਹੈ, ਜੀਵਨ ਦੀ ਸਮਝ ਤੇ ਸੱਚ ਨਾਲ ਜੁੜਿਆ ਹੈ। ਗੁਰਮੁਖ ਪਰਚੈ ਵੇਦ ਵਿਚਾਰੀ, ਉਹਨੂੰ ਸੰਸਾਰ ਦੇ ਬਹੁਤੇ ਗਿਆਨ ਦੀ ਲੋੜ ਨਹੀਂ, ਕਿਉਂਕਿ ਉਹਨੂੰ ਸਮਝ ਪੈ ਗਈ ਹੈ, ਗੁਰੂ ਨਾਲ ਸਾਂਝ ਬਣਾ ਲਈ। ਗੁਰਮੁਖ ਪਰਚੈ, ਗੁਰਮੁਖ ਨੇ ਆਪਣੇ ਗੁਰੂ ਨੂੰ ਜਾਣ ਲਿਆ, ਪਹਿਚਾਣ ਲਿਆ। ਹੁਣ ਜਿਹਨੂੰ ਪਤਾ ਲੱਗ ਜਾਏ ਵੀ ਮੇਰਾ ਗੁਰੂ ਸ਼ੇਰ ਹੈ। ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਅਫਸੋਸ ਤਾਂ ਇਸ ਗੱਲ ਦਾ ਹੈ ਵੀ ਜੇ ਸ਼ੇਰ ਦੀ ਸ਼ਰਨ 'ਚ ਬੈਠੇ ਆ, ਬੰਦਾ ਗਿੱਦੜਾਂ ਤੋਂ ਡਰੀ ਜਾਵੇ ਤੇ ਫਿਰ ਉਹਨੂੰ ਸ਼ੇਰ ਦੀ ਸ਼ਰਨ ਨਹੀਂ ਪਿਆ ਜਾਏਗਾ। ਭਾਈ ਗੁਰਦਾਸ ਸਾਹਿਬ ਦੀਆਂ ਪੰਕਤੀਆਂ ਅਸੀਂ ਕਦੀ ਵਿਚਾਰ ਕੇ ਵੇਖੀਏ,
ਕਹਿਣ ਲੱਗੀ ਬੈਠਾ ਸ਼ੇਰ ਦੀ ਸ਼ਰਨ ਚ ਹੈ, ਡਰਦਾ ਗਿੱਦੜ ਤੋਂ ਹੈ। ਇਹਦਾ ਅਰਥ ਹੈ ਉਹਨੂੰ ਜਾਂ ਤੇ ਆਪਣੇ ਆਪ ਤੇ ਭਰੋਸਾ ਨਹੀਂ ਤੇ ਜਾਂ ਸ਼ੇਰ ਤੇ ਭਰੋਸਾ। ਅਸੀਂ ਜੇ ਗੁਰੂ ਘਰ ਬੈਠੇ ਹਾਂ ਸਾਨੂੰ ਟੂਣੇ ਤੋਂ ਡਰ ਲੱਗੀ ਜਾਂਦਾ, ਸਾਨੂੰ ਲਾਲ ਕੱਪੜੇ ਤੋਂ ਡਰ ਲੱਗੀ ਜਾਂਦਾ, ਸਾਨੂੰ ਬਿੱਲੀ ਤੋਂ ਡਰ ਲੱਗੀ ਜਾਂਦਾ, ਸਾਨੂੰ ਕਿਸੇ ਦੇ ਸ਼ਰਾਬ ਤੋਂ ਡਰ ਲੱਗੀ ਜਾਂਦਾ। ਇਹਦਾ ਅਰਥ ਹੈ ਜਾਂ ਤੇ ਅਸੀਂ ਕਮਜ਼ੋਰ ਹਾਂ ਤੇ ਜਾਂ ਸਾਨੂੰ ਆਪਣੇ ਗੁਰੂ ਤੇ ਵਿਸ਼ਵਾਸ ਨੇ ਵੀ ਸਾਡੇ ਜੀਵਨ ਦੇ ਦੁੱਖ ਕੱਢੇ। ਅਰਦਾਸ ਕੀਤਾ ਲੋੜੀ ਹੈ ਕੰਮ ਸੋ ਹਰ ਪੈ ਆਖੀਏ ਦੀ ਗੱਲ ਤਾਂ ਹੁੰਦੀ ਹੈ ਪਰ ਮਨ ਮੰਨ ਕੇ ਰਾਜੀ, ਮਨ ਫਿਰ ਵੀ ਘਬਰਾਉਂਦਾ ਹੈ, ਡਰਦਾ ਵੀ ਹਾਏ ਕਿਤੇ ਇਸ ਤਰੀਕੇ ਨਾਲ ਲੰਘ ਜਾ। ਅਸੀਂ ਬਚ ਬਚ ਕੇ ਲੰਘਦੇ ਇਹਨਾਂ ਚੀਜ਼ਾਂ, ਨਿਰਭੈਤਾ ਨਹੀਂ ਹੈ ਜ਼ਿੰਦਗੀ 'ਚ, ਨਿਡਰਤਾ ਜੀਵਨ 'ਚ ਹੋਣੀ ਚਾਹੀਦੀ ਹੈ। ਤਾਂ ਸਿੱਧਾਂ ਵਰਗਿਆਂ ਨਾਲ ਜਲ ਕੇ ਬਾਬਾ ਨਾਨਕ ਜਾ ਕੇ ਗੱਲਾਂ ਕਰਦੇ ਵੀ ਆਹ ਵੇਖੋ ਮੇਰੇ ਹੱਲ, ਮੈਂ ਨਹੀਂ ਡਰਦਾ ਕੌਡਾ ਰਾਕਸ਼ ਕੌਣ ਹੈ। ਲੋਕ ਸੱਜਣ ਠੱਗ ਦੇ ਕੋਲ ਜਾ ਕੇ ਸੌਣ ਤੋਂ ਡਰਦੇ ਨੇ, ਮੈਨੂੰ ਕੋਈ ਪਰਵਾਹ ਨਹੀਂ। ਲੋਕ ਕਹਿੰਦੇ ਨੇ ਭੂਮੀਆਂ ਚੋਰ ਨਾਲ ਬੈਠੇਗਾ ਤੇਰੇ ਤੇ ਬਲੇਮ ਲੱਗ ਜਾਏਗਾ ਵੀ ਚੋਰਾਂ ਨਾਲ ਆ ਰਹੀ ਹੈ। ਬਾਬਾ ਕਹਿੰਦਾ ਮੈਂ ਚੋਰਾਂ ਨੂੰ ਸਾਧ ਬਣਾਉਣ ਦੀ ਸਮਰੱਥਾ ਰੱਖਦਾ, ਮੇਰੇ ਤੇ ਚੋਰ ਦਾ ਅਸਰ ਨਹੀਂ, ਮੇਰਾ ਚੋਰ ਤੇ ਅਸਰ ਜ਼ਰੂਰ ਪਏਗਾ। ਗੱਲ ਜੀਵਨ 'ਚ ਵਿਸ਼ਵਾਸ ਦੀ ਹੈ। ਜਿੰਨਾ ਚਿਰ ਤੱਕ ਮੈਂ ਕੱਲ ਵੀ ਜ਼ਿਕਰ ਕੀਤਾ ਸੀ ਸੈਲਫ ਕੌਨਫੀਡੈਂਸ ਨਹੀਂ, ਆਪਣੇ ਆਪ ਤੇ ਭਰੋਸਾ ਨਹੀਂ ਤੇ ਆਪਣੇ ਸਿਰਜਣਹਾਰ ਤੇ ਵਿਸ਼ਵਾਸ ਨਹੀਂ, ਉਹਨਾਂ ਚਿਰ ਤੱਕ ਗੱਲ ਸਿਰੇ ਨਹੀਂ ਚੜ੍ਹਦੀ। ਜਿਨ ਕਹਿ ਮਨ ਸਾਚਾ ਵਿਸ਼ਵਾਸ ਪੇਖ ਪੇਖ ਸਵਾਮੀ ਕੀ ਸ਼ੋਭਾ। ਦੋਨੋਂ ਪੱਖ ਹੈ ਨਾ, ਇੱਕ ਤਾਂ ਭਰੋਸਾ, ਦੂਸਰਾ ਆਪਣੇ ਮਾਲਕ ਦੀ ਵਡਿਆਈ ਜਦੋਂ ਵੇਖਦੇ ਤੇ ਮਾਨ ਨਾਲ ਹੋਰ ਸੀਨਾ ਚੌੜਾ ਹੋ ਜਾਂਦਾ ਵੀ ਮੇਰੇ ਮਾਲਕ ਵਰਗਾ ਤੇ ਹੈ ਹੀ। ਗੁਰਮੁਖ ਪਰਚੇ ਵੇਦ ਵਿਚਾਰੀ, ਗੁਰਮੁਖ ਪਰਚੇ ਜਦੋਂ ਪਰਿਚੇ ਹੋ ਜਾਂਦਾ, ਜਾਣਕਾਰੀ ਗੁਰੂ ਨੂੰ ਸਮਝ ਲੈਂਦਾ, ਫਿਰ ਇਸ ਸੰਸਾਰਕ ਜ਼ਿੰਦਗੀ ਨੂੰ ਸਫਲ ਕਰਕੇ ਚਲਾ ਜਾਂਦਾ। ਗੁਰਮੁਖ ਪਰਚੇ ਸੋ ਸ਼ਬਦ ਗਿਆਨੀ, ਉਹ ਆਪਣੇ ਉਸ ਮਾਲਕ ਦੇ, ਇੱਥੇ ਸ਼ਬਦ ਦਾ ਅਰਥ ਹੈ ਹੁਕਮ, ਉਹਦਾ ਨਿਯਮ, ਉਹਦਾ ਕਾਨੂੰਨ। ਜਦੋਂ ਸਹੀ ਸਮਝ ਆ ਗਈ ਫਿਰ ਜੀਵਨ 'ਚ ਉਸ ਹੁਕਮ ਦਾ ਗਿਆਨੀ ਬਣ ਜਾਂਦਾ ਜਿਸ ਹੁਕਮ ਮੁਤਾਬਕ ਸਾਰਾ ਸੰਸਾਰ, ਸਾਰਾ ਜਹਾਨ, ਸਾਰੀ ਕਾਇਨਾਤ ਚੱਲਦੀ ਹੈ। ਗੁਰਮੁਖ ਪਾਈਏ ਗੁਰੂ ਦੀ ਸਿੱਖਿਆ ਰਾਹੀਂ ਉਸ ਪਰਮਾਤਮਾ ਜਿਹੜਾ ਲਖਿਆ ਨਹੀਂ ਜਾਂਦਾ, ਜਿਹਦਾ ਕੋਈ ਨਿਸ਼ਾਨ ਨਹੀਂ ਹੈ, ਜਿਹਦਾ ਕੋਈ ਪਾਰਲਾ ਬੰਨਾ ਨਹੀਂ ਹੈ, ਉਹਦੇ ਨਾਲ ਸਾਂਝ ਬਣ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਨੇ ਨਾਨਕ ਗੁਰਮੁਖ ਮੁਕਤ ਦੁਆਰ, ਗੁਰੂ ਦੀ ਸਿੱਖਿਆ 'ਤੇ ਤੁਰ ਕੇ ਇਨਸਾਨ ਇਸ ਸੰਸਾਰਕ ਜੀਵਨ 'ਚ ਮੁਕਤੀ ਦਾ ਰਾਹ ਲੱਭ ਲੈਂਦਾ, ਜੀਵਨ ਮੁਖੀ ਹੋ ਜਾਂਦਾ। ਭੁੱਲਾਂ ਦੀ ਖਿਮਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।